इस एक विचार के प्रोग्राम देखने वालिਆਂ ਨੂੰ मेरे वालों नमस्कार सत श्री अकाल। ਅੱਜ ਦੇ इस प्रोग्राम ਦੇ ਵਿੱਚ ਆਪ ਸਾਰਿਆਂ ਦਾ मैं बहुत बहुत स्वागत करता हाँ। ਅੱਜ ਦੇ इस प्रोग्राम ਦੇ ਵਿੱਚ मेरा साथ दो नौजवान देणगे, आसा सिंह ते पवित्र सिंह। ਅਸੀਂ इस प्रोग्राम ਨੂੰ आरंभ ਕਰਨ ਤੋਂ ਪਹਿਲਾਂ ਉਹਨਾਂ ਨੂੰ ਯਾਦ ਕਰੀਏ ਜਿਨ੍ਹਾਂ ਦੀ ਕਿਰਪਾ ਦੇ ਨਾਲ ਇਹ ਪ੍ਰੋਗਰਾਮ ਕਰ ਰਹੇ ਹਾਂ ਤੇ ਸਾਰੇ ਗੱਜ ਕੇ ਆਖੀਏ ਧੰਨ ਸ੍ਰੀ ਸਤਿਗੁਰੂ ਉਦੇ ਸਿੰਘ ਜੀ। ਅੱਜ ਦਾ ਸਾਡਾ ਜਿਹੜਾ ਵਿਸ਼ੇ ਹੈ ਇਸ ਨੂੰ ਆਖਦੇ ਹਨ ਹੰਕਾਰ। ਇਸ ਦੇ ਬਾਰੇ ਸ੍ਰੀ ਸਤਿਗੁਰੂ ਜੀ ਗੁਰਬਾਣੀ ਦੇ ਵਿੱਚ ਫਰਮਾਉਂਦੇ ਹਨ ਕਿ ਇਸ ਦੇਹੀ ਅੰਦਰ ਪੰਜ ਚੋਰ ਵਸੇ ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਜਾਣੇ ਕਿ ਸਾਡੀ ਇਸ ਬਾਡੀ ਦੇ ਅੰਦਰ ਪੰਜ ਚੋਰ ਵਸਦੇ ਹਨ, ਜਾਣੇ ਕਿ ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਅੰਮ੍ਰਿਤ ਲੂਟੇ ਮਨਮੁਖ ਨਹੀਂ ਬੂਝੇ ਕੋਈ ਨਾ ਸੁਣੇ ਪੁਕਾਰਾ। ਜਿਹੜਾ ਬੰਦਾ ਮਨਮੁਖ ਹੈ, ਜਿਹੜਾ ਸਤਿਗੁਰ ਦੇ ਕਹੇ ਤੇ ਨਹੀਂ ਚੱਲਦਾ, ਮਨਮੁਖ, ਉਹ ਇਹਨਾਂ ਬਾਰੇ ਨਹੀਂ ਜਾਣਦਾ ਜਾਂ ਇੱਧਰ ਧਿਆਨ ਨਹੀਂ ਦਿੰਦਾ, ਔਰ ਫਿਰ ਇਹਨਾਂ ਦੇ ਆਖੇ ਲੱਗ ਕੇ ਉਹ ਫਿਰ ਕਈ ਤਰ੍ਹਾਂ ਦੇ ਗਲਤ ਕੰਮ ਕਰਦਾ ਹੈ। ਉਹ ਫਿਰ ਜਦੋਂ ਦਰਗਾਹ ਦੇ ਵਿੱਚ ਜਾਂਦਾ ਹੈ, ਉਸ ਨੂੰ ਮਾਰ ਪੈਂਦੀ ਹੈ ਤਾਂ ਉਸ ਦੀ ਫਿਰ ਕੋਈ ਪੁਕਾਰ ਨਹੀਂ ਸੁਣਦਾ। ਅੱਜ ਇਹ ਜਿਹੜੇ ਪੰਜ ਚੋਰ ਹਨ, ਇਹਨਾਂ ਦੇ ਵਿੱਚੋਂ ਅਸੀਂ ਇੱਕ ਚੋਰ ਬਾਰੇ ਵਿਚਾਰ ਕਰਨੀ ਹੈ। ਹੰਕਾਰ ਦਾ ਭਾਵ ਹੁੰਦਾ ਹੈ ਅਭਿਮਾਨ, ਘਮੰਡ ਜਾਂ ਈਗੋ ਕਹਿ ਲਈਏ ਜਾਂ ਮਾਣ ਕਹਿ ਲਈਏ। ਇਹ ਇਸ ਤਰ੍ਹਾਂ ਦੀ ਇੱਕ ਚੀਜ਼ ਹੈ ਜੋ ਹਰ ਇੱਕ ਇਨਸਾਨ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆ ਹੀ ਜਾਂਦੀ ਹੈ। ਸਤਿਗੁਰੂ ਜੀ ਨੇ ਇਸ ਨੂੰ ਬਿਮਾਰੀ ਵੀ ਲਿਖਿਆ ਹੈ ਕਿ ਜਿਹੜਾ ਹੰਕਾਰ ਤ੍ਰਿਸ਼ਨਾ ਰੋਗ ਹੈ, ਇਹ ਜਿਹੜਾ ਰੋਗ ਹੈ ਸਾਡੇ ਅੰਦਰ ਲੱਗਾ ਹੋਇਆ, ਔਰ ਇਸ ਦੀ ਉਤਪਤੀ ਕਿੱਥੋਂ ਹੁੰਦੀ ਹੈ, ਜਨਮ ਕਿੱਥੋਂ ਹੁੰਦਾ ਹੈ। ਬੜੀ ਹੀ ਛੋਟੀ ਜਿਹੀ ਚੀਜ਼ ਹੈ ਜਿਸ ਤੋਂ ਜਨਮ ਹੁੰਦਾ ਹੈ। ਇਸ ਦੀ ਉਤਪਤੀ ਹੁੰਦੀ ਹੈ ਮੈਂ ਤੋਂ, ਜਾਣੀ ਕਿ ਜਿਸ ਤਰ੍ਹਾਂ ਕਹਿੰਦੇ ਹਨ ਕਿ ਮੈਂ ਆ ਕੀਤਾ ਜਾਂ ਆਈ ਡਿਡ ਦਿਸ, ਉਸ ਤੋਂ ਇਸ ਦੀ ਉਤਪਤੀ ਹੁੰਦੀ ਹੈ, ਉਸ ਤੋਂ ਪੈਦਾ ਹੁੰਦਾ ਹੈ। ਕਬੀਰ ਜੀ ਇਸ ਨੂੰ ਬੜੇ ਇੱਕ ਸੋਹਣੇ ਤਰੀਕੇ ਦੇ ਨਾਲ ਦੱਸਦੇ ਹਨ। ਕਹਿੰਦੇ ਹਨ ਕਿ ਆਪਸ ਕੋ ਦੀਰਘ ਕਰ ਮਾਨੇ ਔਰਨ ਕੋ ਲਗ ਮਾਤ, ਜਾਣੀ ਕਿ ਜਿਹੜਾ ਹੰਕਾਰੀ ਪੁਰਸ਼ ਹੁੰਦਾ ਹੈ ਉਸ ਦੇ ਵਿੱਚ ਸਿਰਫ ਇੱਕੋ ਹੀ ਸਾਰਿਆਂ ਨਾਲੋਂ ਵੱਡੀ ਪਹਿਚਾਨ ਹੁੰਦੀ ਹੈ। ਉਹ ਆਪਣੇ ਆਪ ਨੂੰ ਸ੍ਰੇਸ਼ਟ ਮੰਨਦਾ ਹੈ ਕਿ ਮੈਂ ਸਾਰਿਆਂ ਨਾਲੋਂ ਬੁੱਧੀਮਾਨ ਹਾਂ, ਸਾਰਿਆਂ ਨਾਲੋਂ ਵਧੀਆ ਹਾਂ, ਮੇਰੇ ਵਰਗਾ ਕੋਈ ਨਹੀਂ ਹੈ ਦੁਨੀਆ ਦੇ। ਅੱਗੇ ਕਬੀਰ ਜੀ ਇਸੇ ਹੀ ਤੁਕਾਂ ਦੇ ਵਿੱਚ ਫਰਮਾਉਂਦੇ ਹਨ ਕਿ ਮਨਸਾ ਬਾਚਾ ਕਰਮਨਾ ਮੈਂ ਦੇਖਿਆ ਦੋਜਕ ਜਾਤ। ਕਬੀਰ ਜੀ ਕਹਿੰਦੇ ਆ ਕਿ ਜਿਹੜਾ ਮਨ ਦੇ ਵਿੱਚ ਵੀ ਹੰਕਾਰ ਰੱਖਦਾ ਹੈ ਜਾਂ ਮਨ ਦੇ ਵਿੱਚ ਇਸ ਤਰ੍ਹਾਂ ਸੋਚਦਾ ਹੈ ਕਿ ਮੈਂ ਤਾਂ ਸ੍ਰੇਸ਼ਟ ਆਦਮੀ ਹਾਂ, ਪਰ ਦੁਨੀਆਦਾਰੀ ਵਾਸਤੇ ਮੈਨੂੰ ਇਹਨੂੰ ਬੁਲਾਉਣਾ ਪੈਣਾ ਜਾਂ ਸਤਿ ਸ੍ਰੀ ਅਕਾਲ ਬੁਲਾਉਣੀ ਪੈਣੀ ਆ, ਪਰ ਲੇਕਿਨ ਮਨ ਦੇ ਵਿੱਚ ਉਹਦੇ ਉਹ ਚੀਜ਼ ਹੈ, ਦਵੇਸ਼ ਹੈ, ਹੰਕਾਰ ਹੈ। ਦੂਜੀ ਗੱਲ ਤੇ ਕਬੀਰ ਜੀ ਕਹਿੰਦੇ ਹਨ ਬਾਣੀ। ਅਸੀਂ ਜਿੱਦਾਂ ਗੱਲਬਾਤ ਕਰਦੇ ਹਾਂ, ਬਾਣੀ ਦੇ ਵਿੱਚ ਬਹੁਤ ਜਲਦੀ ਅਸੀਂ ਇਹ ਚੀਜ਼ ਪਹਿਚਾਣ ਲੈਂਦੇ ਹਾਂ, ਕਿਉਂਕਿ ਜਦੋਂ ਸਾਡੀ ਬਾਣੀ ਹੁੰਦੀ ਹੈ, ਜਦੋਂ ਕੋਈ ਸਾਡੇ ਨਾਲ ਮਿੱਠੇ ਤਰੀਕੇ ਨਾਲ, ਸੋਹਣੇ ਤਰੀਕੇ ਨਾਲ ਗੱਲ ਕਰਦਾ, ਅਸੀਂ ਕਹੀਦਾ ਬੜਾ ਮਿੱਠਾ ਬੋਲਦਾ ਹੈ, ਬੜਾ ਮਿਲਣ ਵਾਲਾ ਹੈ, ਸਾਰਿਆਂ ਦੇ ਨਾਲ ਇਹ ਬਹੁਤ ਪਿਆਰ ਰੱਖਣ ਵਾਲਾ ਬੰਦਾ ਹੈ। ਤੇ ਜਦੋਂ ਅਸੀਂ ਰੁੱਖਾ ਬੋਲਦੇ ਹਾਂ, ਉਸੇ ਵੇਲੇ ਬੰਦੇ ਨੂੰ ਪਤਾ ਲੱਗ ਜਾਂਦਾ ਕਿ ਇਹਦੇ ਵਿੱਚ ਸ਼ਾਇਦ ਉਹ ਜਿਹੜੀ ਹੰਕਾਰ ਦੀ ਬਿਮਾਰੀ ਹੈ, ਕਿਉਂਕਿ ਜਿਹਦੇ ਵਿੱਚ ਇੱਦਾਂ ਕਹਿਣਾ ਕਿ ਮੈਂ ਆਹ ਕਰ ਸਕਦਾ, ਮੈਂ ਉਹ ਕਰ ਸਕਦਾ, ਫਲਾਨਾ ਨਹੀਂ ਕਰ ਸਕਦਾ, ਮੈਂ ਹੀ ਆਈਡੀਆ ਦੇ ਸਕਦਾ, ਉਹ ਬਾਣੀ ਹੈ। ਬਾਣੀ ਦੇ ਨਾਲ ਅਸੀਂ ਆਪਣਾ ਕਦੀ ਕਦੀ ਆਪ ਹੀ ਸਾਡੇ ਵਿੱਚ ਜੋ ਹੰਕਾਰ ਹੁੰਦਾ ਹੈ ਨਾ, ਉਸ ਨੂੰ ਅਸੀਂ ਪ੍ਰਗਟ ਕਰ ਦਿੰਦੇ ਹਾਂ। ਤੀਸਰੀ ਚੀਜ਼ ਕਬੀਰ ਜੀ ਆਖਦੇ ਹਨ ਇਹਦੇ ਵਿੱਚ ਕਿ ਤਨ ਕਰਕੇ, ਬੋਡੀ ਵਾਈਜ਼, ਇਹਦੇ ਵਿੱਚ ਜਿਹੜਾ ਹੰਕਾਰ ਹੈ ਇਹ ਆਮ ਤੌਰ ਤੇ ਸਾਡੇ ਸਾਰਿਆਂ ਵਿੱਚ ਹੈ। ਜਿੱਦਾਂ ਦੇ ਮੇਰੇ ਕੱਪੜੇ ਪਾਏ, ਕੋਈ ਨਹੀਂ ਇੱਦਾਂ ਦਾ ਸੁੰਦਰਤਾ ਨਾਲ ਮੇਰੇ ਨਾਲ ਕੋਈ ਵੀ ਨਾਲ ਬੈਠ ਨਹੀਂ ਸਕਦਾ, ਜਾਂ ਆਦਮੀਆਂ ਦੇ ਵਿੱਚ ਖਾਸ ਤੌਰ ਤੇ ਕਿ ਮੇਰਾ ਸਰੀਰ ਤਕੜਾ ਹੈ, ਮੈਂ ਲੰਬਾ ਹਾਂ, ਮੈਂ ਚੌੜਾ ਹਾਂ, ਮੇਰੇ ਜਿੰਨਾ ਕੌਣ ਭਾਰ ਚੱਕ ਸਕਦਾ ਹੈ, ਮੈਂ ਤਾਂ ਇਹ ਕਰ ਸਕਦਾ ਹਾਂ, ਮੈਂ ਤਾਂ ਫਲਾਨਾ ਕਰ ਸਕਦਾ, ਮੇਰਾ ਸਰੀਰ ਇੰਨਾ ਹੈ। ਉਹ ਜਿਹੜਾ ਤਿੰਨ ਚੀਜ਼ਾਂ ਹੋ ਗਈਆਂ ਨਾ ਇਹਦੇ ਵਿੱਚ, ਜਾਣੀ ਕਿ ਮਨ ਦੇ ਵਿੱਚ ਵੀ ਹੰਕਾਰ, ਜ਼ੁਬਾਨ ਤੇ ਵੀ ਹੰਕਾਰ ਤੇ ਤਨ ਕਰਕੇ ਵੀ ਹੰਕਾਰ। ਕਬੀਰ ਜੀ ਕਹਿੰਦੇ ਇਹਨਾਂ ਤਿੰਨਾਂ ਚੀਜ਼ਾਂ ਕਰਕੇ ਵੀ ਜਿਹੜੇ ਬੰਦੇ ਹੰਕਾਰ ਕਰਦੇ ਹਨ, ਮੈਂ ਉਹਨਾਂ ਨੂੰ ਨਰਕਾਂ ਦੇ ਵਿੱਚ ਜਾਂਦੇ ਹੋਏ ਦੇਖਿਆ ਹੈ।
ਸਾਡੀ ਗੁਰਬਾਣੀ ਦੇ ਵਿੱਚ ਅਨੇਕਾਂ ਹੀ ਪ੍ਰਮਾਣ ਆਉਂਦੇ ਹਨ ਕਿ ਇਹ ਹੰਕਾਰ ਕੀ ਕਰਵਾ ਛੱਡਿਆ ਇਸ ਹੰਕਾਰ ਨੇ। ਜਿਹੜੇ ਪੁਰਾਣੇ ਵੇਦ ਹਨ, ਜੇ ਤੁਸੀਂ ਉਹਨਾਂ ਵੱਲ ਧਿਆਨ ਮਾਰੋ, ਤੁਸੀਂ ਬੜੇ ਹੀ ਹੈਰਾਨ ਹੋਵੋਗੇ ਕਿ ਇੱਥੇ ਤੱਕ ਜਿਹੜੇ ਵਿਸ਼ਨੂੰ ਦੇ ਕਈ ਅਵਤਾਰ ਹੰਕਾਰ ਕਰਕੇ ਹੋਏ ਹਨ ਕਿ ਜਿਹੜੇ ਕਈ ਭਗਤਾਂ ਨੇ ਹੰਕਾਰ ਕੀਤਾ, ਉਹਨਾਂ ਦਾ ਹੰਕਾਰ ਦੂਰ ਕਰਨ ਵਾਸਤੇ ਵਿਸ਼ਨੂੰ ਜੀ ਨੂੰ ਅਵਤਾਰ ਲੈਣੇ ਪਏ, ਜਾਂ ਆਪਣੇ ਕਿਸੇ ਭਗਤ ਦਾ ਅਸਰ ਹੰਕਾਰ ਦੂਰ ਕਰਨ ਕਰਕੇ ਉਹਨਾਂ ਨੂੰ ਸਰਾਪ ਮਿਲਿਆ ਤੇ ਉਹਨਾਂ ਨੂੰ ਅਵਤਾਰ ਲੈਣੇ ਪਏ। ਬਹੁਤ ਵਿਸਥਾਰ ਦੇ ਵਿੱਚ ਇਸ ਦੇ ਉੱਪਰ ਲਿਖਿਆ ਹੋਇਆ ਹੈ। ਹੁਣ ਮੇਰੇ ਨਾਲ ਇੱਥੇ ਦੋ ਨੌਜਵਾਨ ਹਨ ਜਿਹੜੇ ਅੱਜ ਕੱਲ੍ਹ ਦੇ ਹਿਸਾਬ ਦੇ ਨਾਲ ਇਹਨਾਂ ਦੇ ਜੋ ਵਿਚਾਰ ਹਨ ਉਹ ਅਸੀਂ ਇਹਨਾਂ ਪਾਸੋਂ ਸਰਵਣ ਕਰਦੇ ਹਾਂ। ਗੁਰਦੇਵ ਭਾਜੀ, ਥੈਂਕ ਯੂ। ਬਹੁਤ ਹੀ ਛੋਟੇ ਸਮੇਂ ਵਿੱਚ you explained a lot. You gave us a lot of information. Using that information, I want to bring Pavitar into the conversation to digest the points that you've made. You started off by mentioning कि ਜਿਹਨੂੰ ਇਸ ਚੀਜ਼ ਬਾਰੇ ਧਿਆਨ ਨਹੀਂ ਹੈਗਾ, then he's pretty much destined to fall into ego. And when we talk about dhyan, it's more about awareness. Yes. So, we can discuss self-awareness as one of the elements of tackling ego. And then you mentioned that the root cause of ego starts from me and I. And that's the center of ego. Kabirji mentions that anybody who speaks as if they are egotistical. Now, I want to hear your thoughts as well, Pavitar. And you picked up on that somebody was egotistical, would you judging that person as egotistical also make you, would that be your pride that would say that this person is egotistical? Yeah, of course. You'd always judge someone based off the interactions you have with them. Yeah. And I'll say it's not wrong to judge them, but to act on your judgment could be wrong or right, depends on what you do. To judge someone ਇਹ ਆਪਣਾ ਦਿਮਾਗ ਦੇ ਉੱਪਰ ਆ ਕਿ ਅਸੀਂ ਉਸ ਨੂੰ ਕਿਸ ਤਰੀਕੇ ਨਾਲ ਜੱਜ ਕਰਨਾ ਹੈ। ਕਈ ਵਾਰ ਬੰਦਾ ਸਿਰਫ ਤੁਹਾਨੂੰ ਦੱਸ ਰਿਹਾ ਹੈ ਕਿ ਮੈਂ ਜਿੱਦਾਂ ਜਸਟ ਟੂ ਮੋਟੀਵੇਟ ਯੂ, ਜਿੱਦਾਂ ਕੋਈ ਸਾਧੂ ਸੰਤ ਤੁਹਾਨੂੰ ਮੋਟੀਵੇਟ ਕਰਨ ਵਾਸਤੇ ਦੱਸ ਰਿਹਾ ਕਿ ਦੇਖ ਪੁੱਤਰ, ਮੈਂ ਸਵੇਰੇ ਇੰਨੇ ਵਜੇ ਉੱਠ ਕੇ ਆਪਣਾ ਨਾਮ ਸਿਮਰਨ ਕਰਦਾ ਤੇ ਫਿਰ ਮੈਂ ਮੇਰਾ ਟਾਈਮ ਟੇਬਲ ਆ, ਮੈਂ ਇੱਦਾਂ ਕਰਦਾ। ਉਹ ਹੰਕਾਰ ਨਹੀਂ ਉੱਥੇ ਕਰ ਰਿਹਾ। ਜਿਹੜਾ ਦਿਮਾਗ ਹੈ ਇਹਨੂੰ ਆਪਾਂ ਨੂੰ ਉਸ ਤਰੀਕੇ ਨਾਲ ਸੋਚਣਾ ਪਏਗਾ ਕਿ ਉਹ ਤੁਹਾਨੂੰ ਇੱਕ ਕਿਸਮ ਦੀ ਸਿੱਖ ਮੱਤ ਦੇਣ ਦੀ ਕੋਸ਼ਿਸ਼ ਕਰ ਰਿਹਾ, ਤੁਹਾਨੂੰ ਉਹ ਦੱਸ ਰਿਹਾ ਕਿ ਦੇਖੋ ਇਸ ਨੂੰ ਆਪਣੇ ਜੀਵਨ ਨੂੰ ਇਸ ਤਰੀਕੇ ਨਾਲ ਚਲਾਓ। ਤੁਸੀਂ ਜਦੋਂ ਕੋਈ ਵੀ ਜਿਹੜਾ ਸਾਧੂ ਪੁਰਸ਼ ਹੁੰਦਾ ਹੈ, ਉਹ ਜਦੋਂ ਆਪਾਂ ਨੂੰ ਕੋਈ ਸਿੱਖ ਮੱਤ ਦਿੰਦਾ ਹੈ, ਉਹ ਆਪਣੇ ਜੀਵਨ ਦੇ ਬਾਰੇ ਕੁਛ ਨਾ ਕੁਛ ਤੁਹਾਨੂੰ ਐਗਜ਼ਾਮਪਲ ਦਿੰਦਾ ਹੈ ਕਿ ਹਾਂ ਵੀ ਮੇਰੇ ਜੀਵਨ 'ਚ ਇਹ ਹੋਇਆ ਮੇਰੇ ਨਾਲ। ਉਹਦਾ ਇਹ ਮਤਲਬ ਨਹੀਂ ਹੁੰਦਾ ਕਿ ਉਹ ਹੰਕਾਰ ਕਰ ਰਿਹਾ ਹੈ, ਉਹ ਤੁਹਾਨੂੰ ਇੱਕ ਰਸਤਾ ਦੱਸ ਰਿਹਾ ਹੈ ਕਿ ਦੇਖ ਪੁੱਤਰ, ਮੈਂ ਇਸ ਰਸਤੇ ਤੁਰਿਆ ਸੀ ਤਾਂ ਮੈਨੂੰ ਸਤਿਗੁਰੂ ਜੀ ਕੋਲੋਂ ਇੰਨੀਆਂ ਖੁਸ਼ੀਆਂ ਮਿਲੀਆਂ, ਤੁਸੀਂ ਵੀ ਇਸ ਤਰੀਕੇ ਨਾਲ ਕਰੋ ਤੇ ਤੁਹਾਨੂੰ ਵੀ ਖੁਸ਼ੀਆਂ ਮਿਲੀਆਂ। ਸੋ ਦਵੇ ਜੋ ਉਹਨਾਂ ਨੂੰ ਪਹਿਲਾਂ ਸਮਝਣ ਦੀ ਲੋੜ ਆ ਕਿ ਉਹ ਬੰਦਾ ਜਿਹੜਾ ਸਾਨੂੰ ਕਹਿ ਰਿਹਾ ਆ ਉਹਦਾ ਐਸੈਂਸ ਕੀ ਹੈ। ਈਗੋ ਦਾ ਮਤਲਬ ਸਿਰਫ ਇਹੀ ਹੁੰਦਾ ਹੈ ਕਿ ਤੁਸੀਂ ਆਪਣੀ ਜਿੱਦਾਂ ਕਹਿੰਦੇ ਆਪਣੀ ਪ੍ਰਸ਼ੰਸਾ ਕਰਦਾ ਬੰਦਾ। ਇਹਦੇ ਵਿੱਚ ਇਹ ਵੀ ਆਪਣੇ ਉੱਪਰ ਹੁੰਦਾ ਹੈ ਕਿ ਤੁਸੀਂ ਜਿਹੜਾ ਹੰਕਾਰ ਹੈ, ਇਹ ਮੈਂ ਦੇਖਿਆ ਜਾਵੇ ਤੇ ਇਹ ਨਹੀਂ ਹੈਗਾ ਕਿ ਜਿਹੜਾ ਬੰਦਾ ਹੰਕਾਰੀ ਹੈ ਉਸ ਨੂੰ ਨਹੀਂ ਪਤਾ ਕਿ ਹੰਕਾਰ ਨਹੀਂ ਕਰਦਾ। ਹੀ ਇਜ਼ ਅਵੇਅਰ। ਜਦੋਂ ਕੋਈ ਤਕੜਾ ਆਦਮੀ ਕਿਸੇ ਕਮਜ਼ੋਰ ਦੇ ਉੱਪਰ ਜ਼ੁਲਮ ਕਰਦਾ ਹੈ, ਉਸ ਨੂੰ ਪਤਾ ਹੈ ਕਿ ਉਹ ਕਮਜ਼ੋਰ ਹੈ ਤਾਂ ਹੀ ਉਸ ਦੇ ਉੱਪਰ ਉਹ ਜ਼ੁਲਮ ਕਰਦਾ ਹੈ। ਹੀ ਇਜ਼ ਅਵੇਅਰ ਕਿ ਉਹਦੇ ਪਾਸ ਇੰਨੀ ਪਾਵਰ ਹੈ ਕਿ ਮੈਂ ਇਹਦੇ ਉੱਪਰ ਜ਼ੁਲਮ ਕਰ। ਸੋ ਹੀ ਇਜ਼ ਅਵੇਅਰ ਆਫ ਹਿਜ਼ ਥਿੰਕ ਵਾਟ ਹੀ ਇਜ਼ ਡੂਇੰਗ। ਬਟ ਉਹਨਾਂ ਦਾ ਕੀ ਹੁੰਦਾ, ਜਿੱਦਾਂ ਮਨਮੁਖ ਬੰਦਾ ਹੁੰਦਾ ਹੈ, ਉਹ ਉੱਧਰ ਨੂੰ ਧਿਆਨ ਨਹੀਂ ਦਿੰਦਾ ਕਿ ਇਹਦਾ ਜਿਹੜਾ ਰਿਜ਼ਲਟ ਆ ਮੇਰੀ ਇਸ ਮੂਰਖਤਾ ਕਰਕੇ ਮੈਨੂੰ ਕੀ ਹੋ ਸਕਦਾ ਹੈ। ਮੈਂ ਕਿਸੇ ਤੇ ਜ਼ੁਲਮ ਕਰਾਂ ਕਿਸੇ ਤਰੀਕੇ ਨਾਲ, ਜਿੱਦਾਂ ਹੁਣ ਅਸੀਂ ਜ਼ੁਬਾਨ ਦੇ ਨਾਲ ਵੀ ਇਹ ਗੱਲ ਆਖਦੇ ਹਾਂ ਕਿਸੇ ਨੂੰ। ਜਿੱਦਾਂ ਇੱਕ ਕਹਾਵਤ ਹੈ ਕਿ ਜਦੋਂ ਵੀ ਤੁਸੀਂ ਕਿਸੇ ਨੂੰ ਕੋਈ ਗੱਲ ਆਖਣੀ ਹੈ ਨਾ, ਉਸ ਨੂੰ 2 ਵਾਰ ਸੋਚ ਕੇ ਆਖੋ, ਕਿਉਂਕਿ ਕਈ ਵਾਰ ਹੰਕਾਰ ਦੇ ਵਿੱਚ ਤੁਸੀਂ ਗੱਲ ਆਖ ਦਿਓਗੇ ਕਿਸੇ ਨੂੰ, ਗੁੱਸੇ ਦੇ ਵਿੱਚ ਆ ਕੇ ਗੱਲ ਕਹਿ ਦਿਓਗੇ, ਉਹ ਜਿਹੜੀ ਗੱਲ ਹੈ ਨਾ, ਉਹ ਗੱਲ ਜਿੱਦਾਂ ਹੁਣ ਜ਼ਖਮ ਆ ਬੰਦੇ ਦੇ ਕਿਤੇ ਲਾ ਦਿਓ, ਉਹਦੇ ਮਲਮ ਲਾ ਦਿਓ, ਮਿਟ ਜਾਏਗਾ, ਪਰ ਜਿਹੜੀ ਗੱਲ ਆ ਉਹ ਦਿਮਾਗ ਦੇ ਵਿੱਚ ਬਹਿ ਜਾਏਗੀ, ਉਹ ਜ਼ਿੰਦਗੀ ਭਰ ਉਹ ਬੰਦੇ ਦੇ ਦਿਮਾਗ 'ਚ ਰਹੇਗੀ।
ਤਾਂ ਕਰਕੇ ਸਤਿਗੁਰੂ ਜੀ ਨੇ ਇਹਦੇ ਵਿੱਚ ਵੀ ਕਬੀਰ ਜੀ ਨੇ ਫਿਰ ਉੱਥੇ ਆ ਜਾਂਦੇ। ਕਬੀਰ ਜੀ ਨੇ ਕਿਹਾ ਕਿ ਜਿਹੜਾ ਬਾਣੀ ਦੇ ਨਾਲ ਵੀ ਬੋਲਣ ਦੇ ਵਿੱਚ ਵੀ ਹੰਕਾਰ ਕਰਦਾ ਹੈ। Do you think Gurudev Paji people can change? So if at one point in your life somebody said something very egotistical to you, do you think we can accept that, you know, maybe a month or 2 months, a year down the line, to say, even though this person spoke very egotistically or very negatively towards me, I'm going to let that go and let's try and, you know, improve the relationship or try to do something better? Do you think people can change? Do you think we can accept that? Yes. ਦੁਨੀਆ ਦੇ ਅੰਦਰ ਕੋਈ ਚੀਜ਼ ਨਹੀਂ ਹੈ ਇੱਦਾਂ ਦੀ, ਕਿਉਂਕਿ ਜੇ ਤੁਸੀਂ ਇਤਿਹਾਸ ਪੜ੍ਹ ਕੇ ਦੇਖੋ, ਜਿੱਦਾਂ ਸੰਤ ਦਰਬਾਰਾ ਸਿੰਘ ਜੀ ਦਾ ਹੀ ਮੈਂ ਤੁਹਾਨੂੰ ਦਿੰਦਾ, ਜਿਹੜੇ ਸਤਿਗੁਰੂ ਪਰਮ ਸਿੰਘ ਜੀ ਦੇ ਸਿੱਖ ਸਨ, ਜਾਣੀ ਖਤਰਨਾਕ ਜਿਹਨੂੰ ਕਹਿ ਲਈਏ ਕੰਮ ਕਰਦੇ ਸੀ। ਉਹ ਸਾਰੇ ਸ਼ਰਾਬ ਪੀਂਦੇ ਸੀ, ਮਾਸ ਖਾਂਦੇ ਸੀ, ਸਾਰਾ ਕੁਝ ਉਹ ਗਲਤ ਕੰਮ ਕਰਦੇ ਸੀ। ਚੇਂਜ ਹੋ ਗਿਆ ਨਾ, ਦਿਮਾਗ ਹੈ, ਇਸ ਨੂੰ ਜਿੱਧਰ ਨੂੰ ਤੁਸੀਂ ਲਾ ਲਓਗੇ ਇਹ ਉਧਰ ਨੂੰ ਇਹਨੇ ਤੁਰ ਪੈਣਾ ਹੈ। ਜੇ ਤੁਸੀਂ ਇਹ ਗੱਲ ਆਪਣੇ ਦਿਮਾਗ 'ਚ ਵਸਾ ਲਈ ਕਿ ਹਾਂ ਵੀ ਉਸ ਬੰਦੇ ਨੇ ਮੇਰੇ ਨਾਲ ਦੁਸ਼ਮਣੀ ਕੀਤੀ ਆ ਜਾਂ ਉਹਨੇ ਮੇਰੇ ਨਾਲ ਅਹੰਕਾਰ 'ਚ ਗੱਲ ਕੀਤੀ ਆ, ਮੈਂ ਛੱਡਣੀ ਨਹੀਂ ਗੱਲ। ਜਿੱਦਾਂ ਸਤਿਗੁਰੂ ਜਗਜੀਤ ਸਿੰਘ ਜੀ ਕਹਿੰਦੇ, ਉਹਨੂੰ ਕਹਿੰਦੇ ਫਰਕ ਨਾ ਪਵੇ, ਤੁਸੀਂ ਅੰਦਰੋਂ ਸੜੀ ਜਾਓਗੇ ਤਾਂ ਤੁਹਾਡਾ ਹੀ ਕੰਮ ਵਿਗੜਨਾ, ਉਹਦਾ ਤਾਂ ਕੁਛ ਨਹੀਂ ਜਾਣਾ। ਉਹਨੂੰ ਜੇ ਤੁਸੀਂ ਉਹਨੂੰ ਛੱਡ ਦੋਗੇ ਤਾਂ ਕੋਈ ਫਰਕ ਉਹਨੂੰ ਬੇਸ਼ੱਕ ਉਹਨੂੰ ਵੀ ਨਹੀਂ ਪਤਾ ਲੱਗਣਾ, ਪਰ ਤੁਹਾਡਾ ਤਾਂ ਮਨ ਠੰਡਾ ਹੋ ਜੂ ਨਾ। ਗੁਰੂ ਨਾਨਕ ਦੇਵ ਜੀ ਨੇ ਆਖਿਆ ਕਿ ਰਾਣਾ ਰੰਗ ਬਰਾਬਰੀ, ਪੈਰੀ ਪਾਉਣਾ ਜਗ ਵਰਤਾਇਆ। ਹੁਣ ਉਹਦੇ ਵਿੱਚ ਕੀ ਉਹਨਾਂ ਦਾ ਮਤਲਬ ਸੀ ਕਿ ਜਿਹੜਾ ਅਮੀਰ ਆ ਉਹ ਗਰੀਬ ਦੇ ਪੈਰੀ ਹੱਥ ਲਾਵੇ, ਤੇ ਜਿਹੜਾ ਗਰੀਬ ਹੈ ਉਹਦੇ ਪੈਰੀ ਹੱਥ ਲਾਵੇ ਅਮੀਰ ਦੇ, ਤੇ ਦੋਨਾਂ ਦੇ ਵਿੱਚ ਉਹ ਫਾਸਲਾ ਮੁੱਕ ਜਾਏ। ਕਿਉਂਕਿ ਜਦੋਂ ਅਸੀਂ ਕਿਸੇ ਦੇ ਚਰਨਾਂ ਵੱਲ ਨੂੰ ਝੁਕਦੇ ਹਾਂ, ਤੁਸੀਂ ਜਿੰਨਾ ਮਰਜ਼ੀ ਬੰਦਾ ਹੰਕਾਰੀ ਹੋਵੇ, ਜਦੋਂ ਤੁਸੀਂ ਝੁਕੋਗੇ ਨਾ, ਤੁਹਾਡੇ ਅੰਦਰ ਕਿਸੇ ਨਾ ਕਿਸੇ ਪਾਸੇ ਥੋੜੀ ਬਹੁਤ ਉਹ ਜਿਹੜੀ ਨਿਮਰਤਾ ਹੈ ਨਾ, ਉਹ ਘਰ ਜਾਏਗੀ। ਔਰ ਤੁਸੀਂ ਹੌਲੀ ਹੌਲੀ ਤੁਹਾਡੇ ਵਿੱਚ ਉਹ ਜਿਹੜੀ ਹੰਕਾਰ ਦਾ ਨਾ ਜਿਹੜਾ ਅੰਦਰ ਕੰਢਾ ਹੈ, ਉਹ ਥੋੜ੍ਹਾ ਭੁੱਲਣ ਲੱਗ ਪਏਗਾ। ਤਾਂ ਕਰਕੇ ਸਾਨੂੰ ਇਹ ਕਹਿੰਦੇ ਆ ਕਿ ਜਿਹੜੇ ਸਿੱਖ ਹਨ, ਉਹ ਜਦੋਂ ਵੀ ਇੱਕ ਦੂਸਰੇ ਨੂੰ ਮਿਲਦੇ ਆ, ਨਿਵ ਲੱਗ ਗਿਆ ਪਾਓ, ਉਹ ਫਿਰ ਪੈਰਾਂ ਨੂੰ ਪੈਂਦੇ ਆ। ਪੈਰਾਂ ਨੂੰ ਤਾਂ ਹੀ ਪੈਂਦੇ ਆ, ਸਾਨੂੰ ਇਹੀ ਚੀਜ਼ ਸਿਖਾਈ ਸਤਿਗੁਰ ਨੇ ਕਿ ਅਸੀਂ ਇਸ ਤਰੀਕੇ ਨਾਲ ਕਰੀਏ ਤਾਂ ਸਾਡੇ ਅੰਦਰੋਂ ਜਿਹੜੀ ਹੰਗਤਾ ਹੈ ਨਾ, ਉਹ ਥੋੜੀ ਜਿਹੀ ਜਾਵੇ। Do you think it's our self-pride which is stopping us from becoming a good monk? ਸੱਚੇ ਪਾਤਸ਼ਾਹ ਜੀ ਸਾਨੂੰ ਅਕਸਰ ਕਹਿੰਦੇ ਕਿ ਤੁਸੀਂ ਹੁਕਮਨਾਮਾ ਪੜ੍ਹਿਆ ਕਰੋ, ਤੇ ਉਹਦੇ ਵਿੱਚ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਖਿਮਾ ਕਰਨੀ ਹੈ ਨਾ, ਜੇ ਕੋਈ ਤੁਹਾਨੂੰ ਮਾੜਾ ਵੀ ਆਖੇ, ਤੁਹਾਨੂੰ ਮਾਰੇ ਵੀ, ਫਿਰ ਵੀ ਉਹਦੀ ਮਤਲਬ ਖਿਮਾ ਕਰਨੀ ਤੁਸੀਂ। ਬਿਲਕੁਲ। Do you think it's our pride that gets in the way of us doing that? ਬਿਲਕੁਲ। ਸਾਡੇ ਮਨਾਂ ਦੇ ਵਿੱਚ ਜਿਹੜੀ ਇਹ ਚੀਜ਼ ਆ ਜਾਂਦੀ ਹੈ ਨਾ ਕਿ ਜਿਹੜਾ ਉਹੀ ਗੱਲ ਆ ਗਈ ਨਾ ਕਿ ਮੈਂ ਇਸ ਦੇ ਮੂਹਰੇ ਝੁਕਣਾ ਨਹੀਂ ਹੈ। ਮੈਂ ਜਦੋਂ ਸਾਡੇ ਮਨ 'ਚ ਇਹ ਗੱਲ ਆ ਜਾਏ ਨਾ ਕਿ ਮੈਂ ਇਹਦੇ ਮੂਹਰੇ ਨਹੀਂ ਝੁਕਣਾ, ਇਹ ਕਿਸੇ ਸਾਰਿਆਂ ਦੇ ਵਿੱਚ ਇਹ ਨਹੀਂ ਹੈਗਾ ਕਿ ਕੋਈ ਵੀ ਬੰਦਾ ਇਸ ਚੀਜ਼ ਤੋਂ ਬਚਿਆ ਪਿਆ ਹੈ। ਜੋ ਮੈਂ ਆਪ ਜੀ ਦੇ ਨਾਲ ਗੱਲਾਂ ਕਰ ਰਿਹਾ ਹਾਂ, ਇਹਨਾਂ ਦੇ ਵਿੱਚ ਪਤਾ ਨਹੀਂ ਕਿੰਨੀਆਂ ਕਮਜ਼ੋਰੀਆਂ ਮੇਰੇ ਵਿੱਚ ਹਨ। ਮੈਂ ਪਤਾ ਨਹੀਂ ਕਿੰਨੀਆਂ ਜਗ੍ਹਾ ਤੇ ਜਾ ਕੇ ਅੜ ਜਾਣਾ ਕਿ ਮੈਂ ਨਹੀਂ ਇਹ ਕਰਨਾ। ਇਹ ਸਤਿਗੁਰ ਹੈ ਜਿਹੜਾ ਇਹ ਆਪਾਂ ਨੂੰ ਇੱਧਰੋਂ ਮੋੜ ਸਕਦਾ। ਇੱਕ ਗੁਰਦੇਵ ਭਾਜੀ, ਆਪ ਜੀ ਨੇ ਪਿਛਲੇ ਹਫਤੇ ਆਖਿਆ ਸੀਗਾ ਕਿ ਇਸ ਤਰ੍ਹਾਂ ਕਿਸੇ ਗੁਰਸਿੱਖ ਨੇ ਮਤਲਬ ਆਪਣਾ ਮਨ ਬਣਾ ਲਿਆ ਕਿ ਜੇ ਕੁਛ ਵੀ ਕਰ ਰਿਹਾ ਨਾ ਤੇ ਮੈਂ ਨਹੀਂ ਕਰ ਰਿਹਾ, ਅਕਾਲ ਪੁਰਖ ਹੀ ਕਰ ਰਿਹਾ। stealing from the farm. He was stealing from the farmer, and the farmer said, "What are you doing?" And he said, "Well, God's doing this. I'm not doing it." So the farmer beat him up. The farmer said, "Well, it's not me beating you up; it's God beating you up." So how are we accountable? You know, if we want to get rid of the I, and if we want to get rid of the me, then the easiest thing is to say ਕਿ ਬਸ ਤੂੰ ਹੀ ਕਰਨ ਵਾਲਾ ਹੈ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਐਸਾ ਗਰਭ ਬੁਰਾ ਸੰਸਾਰੇ, ਜਿਸ ਗੁਰ ਮਿਲੇ ਤਿਸ ਗਰਭ ਨਿਵਾਰੇ। ਇਹ ਬੜੀ ਵੱਡੀ ਬਿਮਾਰੀ ਹੈ, ਸਾਰੀ ਦੁਨੀਆ ਦੇ ਅੰਦਰ ਫੈਲੀ ਪਈ ਹੈ। ਇਹ ਜਿਹੜਾ ਮਾਣ ਆ ਨਾ, ਇਹ ਵੱਡਿਆਂ ਨੂੰ, ਜਿਹੜੇ ਵੱਡੇ ਸਾਧੂ ਸੰਤ, ਉਹ ਵੀ ਨਹੀਂ ਬਚੇ ਇਹਨਾਂ ਤੋਂ। ਜਿਸ ਨੇ ਇਹ ਸਾਰੀ ਸ੍ਰਿਸ਼ਟੀ ਰਚੀ ਹੈ, ਬ੍ਰਹਮਾ ਨੇ, ਉਹ ਨਹੀਂ ਬਚ ਸਕੇ ਇਸ ਚੀਜ਼ ਤੋਂ। ਉਹਨਾਂ ਨੇ ਜਦੋਂ ਗਰਭ ਕੀਤਾ ਤਾਂ ਫਿਰ ਸਾਨੂੰ ਉਹਨਾਂ ਨੂੰ ਵੀ ਸਜ਼ਾ ਮਿਲੀ। ਤਾਂ ਕਰਕੇ ਉਹ ਜਿਹੜੇ ਵੱਡੇ ਸਾਧੂ ਸੰਤ ਸਨ, ਉਹਨਾਂ ਨੇ ਗਰਭ ਕਰ ਲਿਆ। ਅਸੀਂ ਤਾਂ ਬਹੁਤ ਛੋਟੇ ਹਾਂ। ਸਤਿਗੁਰੂ ਜਗਜੀਤ ਸਿੰਘ ਜੀ ਦੇ ਬਚਨ ਆਉਂਦੇ ਹਨ, ਕਹਿੰਦੇ ਕਿ ਇੱਕ ਹਿੰਦੂ ਲੀਡਰ ਸੀ, ਕਹਿੰਦੇ ਉਹਦੇ ਨਾਲ ਸਾਡੀ ਮੁਲਾਕਾਤ ਹੋਈ ਤਾਂ ਉਸਨੇ ਇਹ ਆਖਿਆ ਕਿ ਤੁਸੀਂ ਇੱਦਾਂ ਆ ਜਾਂ ਤੁਸੀਂ ਇੱਦਾਂ ਕੁਝ ਗੱਲਬਾਤ ਚੱਲਦੀ ਸੀ। ਤਾਂ ਸਤਿਗੁਰੂ ਜੀ ਨੇ ਉਸਨੂੰ ਇਹ ਆਖਿਆ
ਸਾਧੂ ਜਗਜੀਤ ਸਿੰਘ ਜੀ ਨੇ ਕਿ ਜੋ ਤੁਸੀਂ ਮੈਨੂੰ ਸਮਝਦੇ ਆ ਨਾ ਮੈਂ ਉਹ ਹੈ ਨਹੀਂਗਾ, ਤੇ ਮੈਂ ਅਰਦਾਸ ਕਰਦਾ ਕਿ ਮੈਂ ਥੋੜਾ ਜਿਹਾ ਉਧਰ ਨੂੰ ਤੁਰ ਸਕਾਂ। ਇੱਕ ਤੋਂ ਵੱਡੀ ਗੱਲ ਕਿੱਥੋਂ ਮਿਲੇਗੀ ਸਾਨੂੰ ਨਿਮਰਤਾ ਦੀ? ਦੇਖੋ ਜਿਹੜਾ ਹੰਕਾਰ ਹੈ ਉਹਦਾ ਜਿਹੜਾ ਦੂਜਾ ਆਪੋਜ਼ਿਟ ਹੈ ਨਾ, ਦੋ ਹੀ ਚੀਜ਼ਾਂ ਹੈ, ਨਿਮਰਤਾ ਤੇ ਹੰਕਾਰ। If you know you're good at something and you can perform and prove, it's always good to be confident in that. So I don't think it's ego. Yeah. Like an athlete, or like, you know, Michael Jordan, he knew he was good at what he did. Yeah. But is that ego? No. ਪਤਾ ਇਹ ਹੁੰਦਾ ਕਿ that ਜਿਹੜੇ ਹੁੰਦੇ ਨਾ ਆਰਟਿਸਟ ਹੋਵੇ ਜਾਂ ਕੋਈ ਚੀਜ਼ ਉਹ ਪਰਫਾਰਮ ਕਰਦੇ ਆ, ਉਹ ਇਦਾਂ ਨਹੀਂ ਹੈਗਾ ਆਪਣੀ ਸ਼ੋਅ ਆਫ ਕਰ ਰਹੇ ਆ, ਦੇ ਆਰ ਜਸਟ ਟੈਲਿੰਗ ਯੂ ਅਬਾਊਟ ਦੇਅਰ ਟੈਲੈਂਟ। ਸੇਮ ਵੇ ਜਿਹੜੇ ਐਥਲੀਟਸ ਆ ਜਾਂ ਉਹ ਗੇਮਸ ਖੇਡਦੇ ਆ, ਦੇਅਰ ਮਾਈਂਡ ਸੈਟ ਇਜ਼ ਓਨਲੀ ਦੈਟ ਦੇ ਵਾਂਟ ਟੂ ਵਿਨ ਦਾ ਗੇਮ। ਇਹ ਨਹੀਂ ਹੈਗਾ ਕਿ ਸ਼ੋਅ ਆਫ ਕਰ ਰਹੇ ਉੱਥੇ। ਔਰ ਇੱਕ ਚੀਜ਼ ਤੁਸੀਂ ਦੇਖ ਵੀ ਲਈਓ ਕਿ ਕੋਈ ਵੀ ਪਲੇਅਰ if he tries to show off his ego in the play, he will not able to perform. ਤੁਸੀਂ ਹਮੇਸ਼ਾ ਦੇਖ ਲਿਓ in a game, when the person becomes that way, he has an ego that, okay, I think I'm the better player than any of them, he will never able to perform. So confidence and ego, they don't go together. I feel like everyone has some ego, which can be confidence as well. If you come at the goal and you become overconfident and you say, okay, boss, I can do it, main to kar liya, and that confidence slowly changes into ego, you will not able to go forward. ਤਾਂ ਕਰਕੇ you have to be very careful to balance these things. Whenever you say, okay, ego ਆ ਜਾਂਦੀ ਆ, ਜਦੋਂ ਅਸੀਂ ego ਦੇ ਵਿੱਚ ਆ ਕੇ ਕੰਮ ਕੁਝ ਕਰਦੇ ਆ ਨਾ, it is very hard to move forward. ਸਿੱਧੀ ਗੱਲ ਇਹ ਚ। I think the difference is with, like you said, the mindset. If your mindset is self-development, you know, you could know you're good at something, but then have the mindset of improving further. So it's who you surround yourself with. Like in your example, this person has asked a friend who's being frank, but in being frank and giving you, you know, honest feedback, you were accepting that feedback. Some people would just ignore it, you know, say, no, you don't know what you're talking about. I play sports, or I do this because I have the best. I'm the best at what I do. So if you're not willing to accept that feedback, then that's ego, right? It's a mindset, and it's again who you surround yourself with. ਬੰਦਾ ਜਿਹਦੇ ਵਿੱਚ ਗੁਣ ਵੀ ਨਹੀਂ ਹੈ, ਕੋਈ ਚੀਜ਼ ਵੀ ਨਹੀਂ ਹੈ, ਬਿਨਾਂ ਗੱਲ ਤੋਂ ਹੀ ਹੰਕਾਰੀ ਬਣਦਾ ਹੈ, ਤੇ ਉਹ ਗਲਤ ਹੈ, ਬਹੁਤ ਗਲਤ ਹੈ। ਉਸ ਦਾ ਹੰਕਾਰ ਜਿਹੜਾ ਬਹੁਤ ਗਲਤ ਹੈ, ਉਸ ਨੂੰ ਉਹਨਾਂ ਨੇ ਬੜਾ ਲਫ਼ਜ਼ ਵਰਤਿਆ ਉਹਦੇ ਉੱਪਰ, ਅਸਲ ਖਾਰਾ ਆਖਿਆ ਉਸ ਨੂੰ। Gurdeep Baji, how does somebody who is egotistical, that they're now aware that they're egotistical, how do they stop? ਸਤਿਗੁਰੂ ਜੀ ਨੇ ਗੁਰਬਾਣੀ ਦੇ ਵਿੱਚ ਜਾਣੀ ਕਿ ਉਹ ਦਵਾਈਆਂ ਲਿਖੀਆਂ ਹੋਈਆਂ ਹਰ ਇੱਕ ਬੰਦੇ ਵਾਸਤੇ ਕਿ ਕਿਹੜੀ ਚੀਜ਼ ਆ। ਜਿਹੜਾ ਬੰਦਾ ਸਰੀਰ ਤੇ ਗਰਵ ਕਰਦਾ, ਉਹਨੂੰ ਕਹਿੰਦੇ ਹਨ ਕਿ ਦੂਸਰਾ ਕਿ ਜਿਹੜਾ ਤੂੰ ਗਰਵ ਕਰਦਾ ਸਰੀਰ ਤੇ ਹੈ ਤਾਂ ਮਿੱਟੀ ਹੋ ਜਾਣਾ। ਉਹਨੂੰ ਜਿੱਦਾਂ ਕਈ ਚੀਜ਼ਾਂ ਬਾਰੇ ਸਤਿਗੁਰੂ ਜੀ ਨੇ ਕਿਹਾ ਕਿ ਉਹਦੇ ਗਰਵ ਕਰਦਾ ਸੀ, ਉਹਨੂੰ ਆਹ ਕਰਨਾ ਪਿਆ, ਤੂੰ ਹੁਣ ਇੱਦਾਂ ਨਾ ਕਰ। ਹੁਣ ਇੱਥੇ ਤੱਕ ਗੁਰੂ ਤੇਗ ਬਹਾਦਰ ਜੀ ਬਚਨ ਕਰਦੇ ਆ, ਤੀਰਥ ਵਰਤ ਅਰਦਾਨ ਕਰ ਮਨ ਮੇ ਧਰੇ ਗੁਮਾਨ, ਨਾਨਕ ਨਹੀਂ ਫਲ ਜਾਤਤ ਹੈ ਜੋ ਕੁੰਚਰ ਇਸ ਨਾਲ। ਕਿ ਜਿਹੜਾ ਅਸੀਂ ਹੰਕਾਰ ਦੇ ਵਿੱਚ ਨਾਮ ਸਿਮਰਨ ਕਰਦੇ ਹਾਂ, ਦਾਨ ਕਰਦੇ ਹਾਂ, ਜਾਂ ਅਸੀਂ ਵਰਤ ਰੱਖਦੇ ਹਾਂ, ਤੀਰਥਾਂ ਤੇ ਜਾਂਦੇ ਹਾਂ, ਜੇ ਅਸੀਂ ਮਨ ਦੇ ਵਿੱਚ ਹੰਕਾਰ ਰੱਖਦੇ ਹਾਂ ਤੇ ਸਾਡਾ ਨਿਫਲ ਹੋ ਜਾਂਦਾ। ਇਹ ਸਾਨੂੰ ਦੱਸ ਰਹੇ ਨਾ ਕਿ ਜਦੋਂ ਤੁਸੀਂ ਨਾਮ ਸਿਮਰਨ ਜਪਣਾ ਹੈ, ਦਾਨ ਕਰਨਾ ਹੈ, ਜਾਂ ਤੁਸੀਂ ਤੀਰਥਾਂ ਤੇ ਜਾਣਾ ਹੈ, ਸਤਿਗੁਰੂ ਜੀ ਦੇ ਪਾਸ ਜਾਣਾ ਹੈ, ਤੁਸੀਂ ਆਪਣਾ ਜਿਹੜਾ ਮਨ ਦੇ ਵਿੱਚ ਹੰਕਾਰ ਹੈ, ਜੇ ਤੁਹਾਡੇ 'ਚ ਹੰਕਾਰ ਆ ਤਾਂ ਤੁਹਾਨੂੰ ਉਹ ਸਾਰਾ ਕੁਝ ਵਿਅਰਥ ਹੋ ਜਾਣਾ, ਖਰਾਬ ਹੋ ਜਾਣਾ। On a day-to-day basis, you know, when you find yourself becoming egotistical, what do you do? ਜਿਹੜਾ ਮਨ ਹੈ ਨਾ ਆਪਣਾ, ਸਤਿਗੁਰੂ ਦੇ ਚਰਨਾਂ ਦੇ ਵਿੱਚ ਇੱਕ ਤਾਂ ਅਰਦਾਸ ਕਰੋ। ਜਿੱਦਾਂ ਇੱਕ ਨੇ ਹੁੰਦਾ ਨਾ, ਇੱਕ ਪ੍ਰੈਕਟਿਸ ਆ, ਹਰ ਇੱਕ ਚੀਜ਼ ਦੀ ਆਪਣੇ ਮਨ ਦੀ ਵੀ ਇੱਕ ਪ੍ਰੈਕਟਿਸ ਹੈ। ਹੰਬਲਤਾ ਬੰਦੇ ਦੇ ਵਿੱਚ, ਜਿਹੜੀ ਬੰਦੇ ਦੇ ਅੰਦਰ ਆ ਨਿਮਰਤਾ ਵੀ ਆਉਂਦੀ ਹੈ, ਇਹ ਵੀ ਇੱਕ ਮਨ ਦੀ ਇੱਕ ਪ੍ਰੈਕਟਿਸ ਹੈ। ਤੁਸੀਂ ਆਪਣੇ ਮਨ ਨੂੰ ਕਿੱਦਾਂ ਸਮਝਾਉਂਦੇ ਆ? ਜਦੋਂ ਸਾਡੇ ਮਨ 'ਚੋਂ ਇੱਦਾਂ ਦੀਆਂ ਗੱਲਾਂ ਆਉਣਗੀਆਂ ਕਿ ਸਤਿਗੁਰੂ ਜੀ ਕਿ ਅਸੀਂ ਪਾਪੀ ਹਾਂ, ਤੁਸੀਂ ਪਾਪ ਖੰਡਨ ਆ, ਜੇਤਾ ਸਮੁੰਦ ਸਾਗਰ ਨੀਰ ਭਰਿਆ,
तेती औगण हमारे दया करो कुछ मेहर करो है ਉਹ ਜਦੋਂ ਆਉਂਦਾ ਨਾ ਡੁੱਬਦੇ ਪੱਥਰ ਤਾਰੇ ਜਦੋਂ ਇਦਾਂ ਦੀਆਂ ਸਾਡੇ ਮਨ 'ਚੋਂ ਗੱਲਾਂ ਆ ਗਈਆਂ ਕਿ ਆਵਗੁਣ ਭਰੇ ਇੱਕ ਗੁਣ ਨਹੀਂ ਜਦੋਂ ਸਾਡੇ ਮਨ 'ਚ ਇਦਾਂ ਦੇ ਭਾਵ ਲਾਪਣਗੇ ਆਉਣ ਉਹ ਜਦੋਂ ਸਾਡੇ ਮਨ 'ਚ ਅਸੀਂ ਲਿਆਉਣਾ ਸ਼ੁਰੂ ਕਰਾਂਗੇ ਸਤਿਗੁਰ ਦੀਆਂ ਗੱਲਾਂ ਕਿ ਮੈਂ ਤਾਂ ਪਾਪੀ ਹਾਂ ਤੇ ਮੈਂ ਕਿਸੇ ਨਾਲੋਂ ਕੋਈ ਵਧੀਆ ਨਹੀਂ ਹੈ ਮਾਈਂਡਸੈਟ ਤੁਸੀਂ ਆਪਣੇ ਮਾਈਂਡਸੈਟ ਨੂੰ ਉਸ ਤਰ੍ਹਾਂ ਬਣਾਓਗੇ ਤਾਂ ਤੁਹਾਡੇ ਵਿੱਚ ਆਟੋਮੈਟਿਕਲੀ ਤੁਹਾਡੇ ਅੰਦਰੋਂ ਉਹ ਜਿਹੜੀ ਨਿਮਰਤਾ ਆਉਣੀ ਸ਼ੁਰੂ ਹੋ ਜਾਏਗੀ। So Pavitar, I know you were involved in the Asadivar program. Yeah. Is there any Gurbani from Sadhguru Nanak Dev Ji's teachings that we can use on a daily basis that would help us keep our ego in check? There's this one book that says, recites Ape Devadhyaya, Ape Hi Karan Karaida, which basically means he gave me praise and he made me capable. So like for example at Gurdwara, like to have doing seva, either serving food or like doing the chadra, saying everything off, and people saying well done to me, it's not me they're saying well done to you, it's because Pasha Ji made me do that, you do that. ਇਹਦੇ ਵਿੱਚ ਇਦਾਂ ਵੀ ਪਵਿੱਤਰ ਜੀ ਕਿ ਜਿਹੜੀ ਸੇਵਾ ਕਰਨੀ ਹੈ ਨਾ ਜਿੱਦਾਂ ਜੋੜਿਆਂ ਦੀ ਸੇਵਾ ਕਰਦੇ ਬੰਦੇ ਤੁਸੀਂ ਦੇਖਿਆ ਬੰਦੇ ਜੋੜਿਆਂ ਦੀ ਕਰਕੇ ਜਦੋਂ ਜੋੜਿਆਂ ਦੀ ਬੰਦਾ ਕੋਈ ਸੇਵਾ ਕਰਦਾ ਉਹਨਾਂ ਦੇ ਦੂਸਰਾ ਜੋੜੇ ਸਾਫ਼ ਕਰ ਕਰਕੇ ਆਪਣੇ ਮੱਥੇ ਨੂੰ ਲਾਉਂਦਾ ਜਾਂ ਦੂਸਰਾ ਫਿਰ ਝੂਠੇ ਭਾਂਡੇ ਮਾਂਜਦਾ ਜਾਂ ਹੋਰ ਸਫਾਈ ਕਰਦਾ ਝਾੜੂ ਫੇਰਦਾ I mean, I'm talking about myself. ਜਦੋਂ ਸਾਨੂੰ ਭਾਂਡੇ ਮਾਂਜਣ ਦੀ ਸੇਵਾ ਮਿਲੀ ਜਾਂ ਜੋ ਵੀ ਸੇਵਾ ਮਿਲੀ I get very egotistical when I do it, honestly saying, and then you have to, you know, it's a battle with your own mind. Yeah. You know, whilst you're doing seva, and you know, with the help of these Gurbani thuks, you then, you know, you put it up to Satguru Ji ki Sachpashi chalo aap ji di bakshish hai ki you're allowing me to use this body for something good. I remember there was a time in Pani Sahib, seva karke matlab wapas ja rahe si dere wal, te koi sant sadhu mil gaya si raste vich, te he grabbed my arm. ਕਹਿੰਦੇ ਤੁਸੀਂ ਇੱਥੇ ਕਿਉਂ ਸੇਵਾ ਕਰਦੇ ਕਹਿੰਦੇ ਉੱਥੇ ਜਾਓ ਜਿੱਥੇ ਕੋਈ ਨਹੀਂ ਸੇਵਾ ਕਰਦਾ ਕਹਿੰਦੇ ਗਊਸ਼ਾਲਾ ਜਾ ਕੇ ਗੋਹਾ ਚੁੱਕੋ and I remember because it's you know it's true we sometimes seek the spotlight when we try and do seva ਇੱਕ ਸੱਚਪਾਤਸ਼ਾਹੀ ਦੇ ਉਪਦੇਸ਼ ਵਿੱਚ ਵੀ ਆਉਂਦਾ ਹੈ ਕਿ ਨਾਮਧਾਰੀ ਸਿੱਖ ਗੈਰ ਨਾਮਧਾਰੀ ਦੇ ਗੁਰਦੁਆਰਾ ਜਾ ਕੇ ਭਾਂਡੇ ਧੋਂਦਾ ਹੁੰਦਾ ਸੀ ਤੇ ਸੱਚਪਾਤਸ਼ਾਹੀ ਕਹਿੰਦੇ ਅਵਸਥਾ ਦੀ ਗੱਲ ਹੈ it's his thinking he said ਕਿ when I do seva at the Gurdwara people come up to me and call me Sanji Sanji and he says well, you know that just affects my mind like it puts me into a state at least here nobody knows me and I can do seva in peace ਕਿ ਅਸੀਂ ਆਪਣੇ ਮਨ ਦੇ ਵਿੱਚ ਨਿਮਰਤਾ ਲੈ ਕੇ ਆਈਏ ਤਾਂ ਜਿੱਦਾਂ ਇਸਨੇ ਆਖਿਆ ਬੜਾ ਵਧੀਆ ਤੁਕ ਆਖੀ ਹੈ ਕਿ ਜੋ ਕੁਛ ਵੀ ਹੈ ਉਹ ਕਾਲ ਪੁਰਖ ਦੇ ਹੱਥ ਉਹ ਆਪ ਹੀ ਸਾਰਾ ਕੁਛ ਕਰਾਉਂਦਾ ਹੈ ਆਪ ਹੀ ਉਹ ਕਰਾਉਣ ਵਾਲਾ ਹੈ ਸਾਡੇ ਹੱਥ ਵਾਸਤੇ ਕੁਛ ਵੀ ਨਹੀਂ ਹੈਗਾ ਹੈ ਸਭ ਗੁਣ ਤੇਰੇ ਮੈਂ ਨਹੀਂ ਕੋਈ ਜਾਣੀ ਕਿ ਸਾਰੇ ਗੁਣ ਤਾਂ ਉਹਦੇ ਆ ਹੈ ਜਿਹੜੇ ਹੈਗੇ ਆ ਕਿ ਸਭ ਗੁਣ ਤੇਰੇ ਆ ਮੈਂ ਨਹੀਂ ਕੋਈ ਮੇਰੇ ਅੰਦਰ ਤਾਂ ਕੋਈ ਗੁਣ ਹੀ ਨਹੀਂ ਹੈਗਾ ਔਰ ਫਿਰ ਜਿਹੜਾ ਬੰਦੇ ਦੇ ਵਿੱਚ ਆਹ ਚੀਜ਼ ਆ ਜਾਂਦੀ ਹੈ ਨਾ ਉਹੀ ਫਿਰ ਭਗਤ ਬਣ ਜਾਂਦਾ ਹੈ ਕਹਿੰਦੇ ਬਿਨ ਗੁਣ ਕੀਤੇ ਭਗਤ ਨਾ ਹੋਏ ਉਹ ਜਿਹੜਾ ਗੁਣ ਜਿਹਦੇ ਬੰਦੇ ਦੇ ਵਿੱਚ ਆਹ ਗੁਣ ਨਹੀਂ ਆਉਂਦਾ ਹੋਵੇ ਤਾਂ ਉਹ ਭਗਤ ਨਹੀਂ ਬਣਦਾ ਸੋ ਮੇਨਲੀ ਚੀਜ਼ ਇਹੀ ਹੈ ਸਾਰਿਆਂ ਨਾਲੋਂ ਇਸ ਸਾਰੇ ਜਿਹੜਾ ਵੀ ਸਾਡਾ ਅੱਜ ਦਾ ਵਿਚਾਰ ਹੋਇਆ ਇਸ ਦੇ ਵਿੱਚ ਸਿਰਫ ਇੱਕੋ ਹੀ ਇਹਦਾ ਜਾਣੀ ਕਿ ਮੂਲ ਜਾਂ ਕਹਿ ਲਈਏ ਇਹਦਾ ਏਮ ਇੱਕੋ ਹੀ ਚੀਜ਼ ਹੈ ਕਿ ਮਨ ਆਪਣੇ ਤੇ ਬੁਰਾ ਮਿਟਾਉਣਾ ਕਿ ਅਸੀਂ ਮਨ ਦੇ ਵਿੱਚੋਂ ਇਹ ਚੀਜ਼ ਕੱਢ ਦਈਏ ਆਪਣੇ ਵਿੱਚ ਜਿਹੜੀ ਨਿਮਰਤਾ ਲੈ ਕੇ ਆਈਏ ਹੈ ਕਿ ਆਪਣੇ ਮਨ ਦੇ ਵਿੱਚ ਤੁਸੀਂ ਇਦਾਂ ਰੱਖੋ ਕਿ ਇਹ ਨਾ ਸੋਚੋ ਕਿ ਮੈਂ ਕਿਸੇ ਨਾਲੋਂ ਸ੍ਰੇਸ਼ਟ ਹਾਂ ਅਸੀਂ ਉੱਥੇ ਆ ਜਾਈਏ ਜਿੱਦਾਂ ਅਸੀਂ ਪਹਿਲੇ ਆਪਣੇ ਪ੍ਰੋਗਰਾਮ ਦੇ ਅੰਦਰ ਅਸੀਂ ਇਹ ਕਿਹਾ ਸੀਗਾ ਕਿ ਸਭ ਮੈਂ ਰਵ ਰਿਹਾ ਪ੍ਰਭ ਏਕ ਹੈ ਪੇਖ ਪੇਖ ਨਾਨਕ ਬਿਗਸਾਈ ਸਾਰੇ ਇੱਕੋ ਜਿਹੇ ਹਾਂ ਅਸੀਂ ਕੋਈ ਵੱਡਾ ਨਹੀਂ ਕੋਈ ਛੋਟਾ ਨਹੀਂ ਕੋਈ ਤਕੜਾ ਨਹੀਂ ਕੋਈ ਕਮਜ਼ੋਰ ਨਹੀਂ ਸਾਰੇ ਅਕਾਲ ਪੁਰਖ ਦੇ ਬਣਾਏ ਹੋਏ ਆ ਤਾਂ ਅਸੀਂ ਕਿਸ ਚੀਜ਼ ਦਾ ਆਪਣੇ ਉੱਪਰ ਅਭਿਮਾਨ ਕਰਦੇ ਹਾਂ ਇਹ ਅਕਾਲ ਪੁਰਖ ਨੇ ਸਾਨੂੰ ਬਣਾਇਆ ਜੋ ਕੁਝ ਬਣਾਇਆ ਜੋ ਪਰਮ ਸਤਿਕਾਰਯੋਗ ਸਾਧ ਸੰਗਤ ਜੀ ਸਤਿ ਸ਼੍ਰੀ ਅਕਾਲ ਸਾਰੇ ਆਪਣੇ ਰਸਨਾ ਪਵਿੱਤਰ ਕਰੋ ਤੇ ਗੱਜ ਕੇ ਆਖੋ ਧੰਨ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਇੱਕ ਵਾਰੀ ਹੋਰ ਕਿਰਪਾ ਕਰੋ ਤੇ ਗੱਜ ਕੇ ਆਖੋ ਧੰਨ ਸ੍ਰੀ ਸਤਿਗੁਰੂ ਉਦੈ ਸਿੰਘ ਜੀ In this segment we will be talking about the word of the week and the word we will focus on this week is manmukh ਮਨਮੁਖ ਦਾ ਮਤਲਬ ਹੈ ਆਪਣੇ ਮਨ ਵੱਲ ਮੋਹ ਰੱਖਣ ਵਾਲਾ ਬੰਦਾ ਉਹ ਬੰਦਾ ਜੋ ਆਪਣੇ ਮਨ ਨੂੰ ਮੁੱਖ ਰੱਖਦਾ ਹੈ ਉਹ ਆਪਣੀ ਮਨ ਦੀ ਮੰਨਦਾ ਹੈ ਤੇ ਮਨ ਦੇ ਹਿਸਾਬ ਨਾਲ ਚੱਲਦਾ ਹੈ
A manmukh is a person who listens to himself and his own mind over anyone or anything else. Generally, we would say that this is a good thing. One should follow their mind and their gut instinct or intuition. But is this really a good trait as we may believe it to be? Manmukh mo vyapya bairag udasi na hoye. The perserved person is engrossed in worldly love and embraces not Lord's love and world attachment. In Gurbani, a manmukh is someone who only keeps themselves first and only does what they perceive as being right. They do not look at the bigger picture as they do not have the capability of doing so. They are so occupied with worldly attachments and what they think is right for them that they fail to think about life beyond this. Sabad na chine sada dukh har dargah pat khoye. They do not comprehend the word of the Shabad. They suffer in pain forever and lose their honour in the court of the Lord. In order to see the bigger picture, one cannot be a manmukh, as a manmukh does not obey the Guru or their bhajan. Only the Guru can see the bigger picture for us. And only by following their hukam are we able to do the right thing in this life, which will ensure that we go into Satguru Ji's charan in the afterlife. एक मनमुख चंगा सिख नहीं बन सकदा क्योंकि ਉਹ ਮੋਹ ਮਾਇਆ ਤੋਂ ਬਾਹਰ ਹੀ ਨਹੀਂ ਨਿਕਲ ਸਕਦਾ। ਜਦੋਂ ਪ੍ਰਮਾਤਮਾ ਕਿਰਪਾ ਕਰਦਾ ਹੈ ਤਾਂ ਗੁਰੂ ਮਿਲਦਾ ਹੈ। ਗੁਰੂ ਮਨੁੱਖ ਦੇ ਹਿਰਦੇ 'ਚ ਪਰਮਾਤਮਾ ਦਾ ਨਾਮ ਪੱਕਾ ਕਰ ਦਿੰਦਾ ਹੈ। ਕਦੇ ਵੀ ਕਿਸੇ ਮਨੁੱਖ ਨੇ ਗੁਰੂ ਤੋਂ ਬਿਨਾਂ ਪਰਮਾਤਮਾ ਨੂੰ ਨਹੀਂ ਪ੍ਰਾਪਤ ਕੀਤਾ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਨਹੀਂ ਆਉਂਦਾ ਆਪਣਾ ਮਨੁੱਖਾ ਜਨਮ ਵਿਅਰਥ ਗਵਾ ਜਾਂਦਾ ਹੈ। So, to conclude, those manmukhs who do not follow the Satguru and follow their own mind which binds them in worldly attachments, waste away their human life. If we do not want to waste away our lives in vain, we should not be a manmukh, but should be a Gursikh who obeys Satguru Ji's hukam.